हेलो फ्रेंड्स, सत श्री अकाल सारिआं नूं। आई होप तुसी सारे बहुत वधिया होवोगे। अज सानूं इत्थे यूके आया नूं पूरा एक साल हो गया आ। 8th October नूं असी पिछले साल आए सीगे इत्थे, और टोटल सानूं पूरा एक साल हो गया अज यूके विच आया नूं। अज दी वीडियो थोड़ी जी रियलिस्टिक होण वाली आ, क्योंकि ठीक आ मैं ट्रैवल व्लॉग्स बहुत ज़्यादा दिखाए तुहानूं कि किद्दां किद्दां असी कित्थे कित्थे घूमन जांदे आ, बट रियल लाइफ इज़ कि जिवें मैनूं कमेंट्स आए एक दो जण्यां दे कि हाँ जी तुसी तां बहुत इंजॉय कर रहे हो, असी भी आवांगे ते असी बहुत इंजॉय करांगे। दैट्स वेरी गुड, तुसी कर सकदे हो इंजॉय, बट इत्थे दी लाइफ जिहड़ी आ उह टोटली डिफरेंट हो जांदी आ जदों असी इंडिया तों आउंदे आ। और अज उही कुछ एक्सपीरियंसिस आ जो मैं शेयर करूँगी तुहाडे नाल। जदों असी आए सीगे इंडिया तो आए सीगे, ते उदों इदां सीगा कि फर्स्ट मंथ दे विच विच वी सानू कुछ 10-12 लोग इदां दे मिले जिन्हां ने सानू इनसिस्ट कीता कि यूके विच अगर तुसी रहना आ ते इत्थे कोई भी बंदा स्टडी करन नहीं आउंदा, सो तुहानू इत्थे या तां इलीगल ही रहना पऊगा। सो आइदर हाँ असी कपल सीगे ते सानू सब ने एडवाइस कीता तुसी इलीगल रहो, बेबी कर लो, उस तो बाद 5 साल बाद तुसी PR हो जाना आ, है ना। इदां मैं तुहानू अज बहुत सारे बच्चे जिहड़े सितंबर इनटेक च आए आ या फिर जिहड़े कपल्स आ रहे आ, क्योंकि बहुत ज़्यादा बच्चे आ रहे आ इंडिया तो, मैं उन्हां नू बस अज एक मैसेज देना आ पूरे एक साल दे एक्सपीरियंस विच कि हर चीज़ टैकल हो जाती आ सिर्फ पेशेंस दे नाल। आई थिंक 1 month या 2 month दी स्ट्रगल हुंदी आ सिर्फ, तुसी सब कुछ सैटल कर लैंदे हो इत्थे आके, बट जिहड़ा तुसी एक डिसीजन लै लैंदे हो ना कि इलीगल रहन दा, ओह सब तो ज़्यादा तुहानू भारी पैंदा आ जदों तुसी सैटल हो जाते हो उदों, ठीक आ। क्योंकि जिन्ने पैसे असी ला के आने ना, चाहे वह 6 lakh आ, चाहे वह 10 lakh आ, चाहे हाफ फीस पे की आ, चाहे फुल की आ, मैं लिख के दे सकती हाँ कि तुसी उन्हों 6 month दे वेच वेच तुसी रिकवर कर लेंदे हो वह पैसा सारा जिहड़ा तुसी इंडिया तो लगा के आए होंदे हो, ठीक है। बट तुसी आंदे आ अपनी स्ट्रगल नू वेखदे हुए एक डिसीजन लै लैंदे हो, मैं कॉलेज नहीं जाना, मैं कॉलेज छड्ड देना आ, मैं हुण कम जिहड़ा आ उही उहदे वल ही ध्यान देना आ, मैं स्टडीज़ नहीं करनियां, ठीक आ। ये स्ट्रगल्स नू लै के हजे कि इंडिया दे विच स्टडी जिहड़ी आ बहुत डिफिकल्ट आ, यूके दी स्टडी तो कुछ भी नहीं आ, इंडिया दी स्टडी दे रिलेटेड अगर मैं दसां तो इंडिया दे विच बहुत ज़्यादा स्ट्रगल ही स्टडी हैगी आ, इत्थे उदां दी स्टडी नहीं आ, ठीक आ। मैनूं इह लगदा आ कि तुसीं इह डर तों कि सानूं पढ़ना ना पै जाए, इस डर तों तुसीं छड्ड दिंदे हो अपना पढ़ना, छड्ड दिंदे हो, इलीगल हो जाते हो। मैं बस एक ही मैसेज देना आ कि सब कुछ सैटल हो जाता आ, तुसीं आके इलीगल ना रहो, लीगल रहोगे, घर जा पाओगे, कुछ भी कर पाओगे, इत्थे तुहानूं हर फैसिलिटी मिलेगी, तुहानूं डॉक्टर्स अवेलेबल आ, तुहानूं इंश्योरेंस आ तुहाडे कोल, तुसीं ड्राइविंग कर सकदे हो, सब कुछ कर सकदे हो, बट इलीगल ना होवो। इलीगल होना कोई भी मुसीबत का हल नहीं आ। मैं बस यही मैसेज देना सी, क्योंकि मैं देखिया कुछ जने दे फोन भी आए, हो सकता वह बंदे जिहदा फोन आया वह भी व्लॉग जरूर देखूगा, बट मैनू लगता है कि तुहानू इलीगल नहीं होना चाहिदा। तुसी जिहड़े सुपने इंडिया तो सजा के आए हो, तुसी एक कुछ सुपने सजा के आए सी इंडिया तो कि असी जावांगे, क्यों, क्योंकि साडे पिछे कुछ मजबूरियां आ बाहर आउण लई, उहदे पिछे मजबूरियां सीगियां, किसे दा लोन पे करन वाला आ, किसे दे घर दे विच सैटलमेंट करनी आ, किसे ने अपने भैण भरा सैट करने आ, किसे ने अपने घर दी सिचुएशन सैट करनी आ, बट वो सिचुएशनस तां ही सही हो सकदियां आ जे तुसीं आ 3-4 महीने दी स्ट्रगल नू फेस कर लो। आई होप कि तुहानूं जरूर ये मेरा मैसेज ठीक आ, कईआं नूं मैनूं मैं कदी फोर्स नहीं कीता तुसीं मेरा व्लॉग देखो या ना देखो, बट प्लीज़ जिहड़े भी लोग ये डिसीजन लै रहे आ उहनां नूं प्लीज़ ये मैसेज जरूर दो कि वह इदां दा कोई स्टैप ना चुकन जिहड़ा उहनां नूं 3-4 महीने बाद भुगतना पवे, या 6 महीने साल बाद उहनां नूं ये चीज़ रियलाइज़ होवे काश असी इदा ना करते, ठीक है। और अज थोड़ा रियलिस्टिक व्लॉग इसलिए आ क्योंकि अज मैं अपने वर्क प्लेस ते हाँ, और मैं तुहानूं सब नूं ये दिखावांगी कि वर्क करना कोई बुरी गल नहीं आ। आई एम डबल मास्टर्स, मैं अपनी मास्टर्स इंडिया च भी खत्म की आ, इत्थे भी की आ, और मैं अपनी स्टडीज़ नूं लेके बहुत कंसनट्रेटिड हाँ, इदा नहीं आ कि मैं बस स्टडीज़ इत्थे आने वास्ते लईआं, नो,
ਇਦਾਂ ਨਹੀਂ ਆ ਹੋ ਸਕਦਾ ਮੈਂ ਜਲਦੀ ਤੁਹਾਨੂੰ ਇਹੋ ਜਿਹਾ ਵਲੌਗ ਵੀ ਦਿਖਾਵਾਂ ਜਿੱਥੇ ਮੈਨੂੰ ਮੇਰੀ ਸਟੱਡੀਜ਼ ਦੇ ਰਿਲੇਟਡ ਕੁਛ ਚੀਜ਼ ਮਿਲੀ ਆ ਜਾਂ ਮੈਨੂੰ ਆਪਣੇ ਆਪਣੇ ਇੰਨੇ ਹਾਰਡ ਵਰਕ ਦਾ ਫਲ ਮਿਲਿਆ ਉਹ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਬਟ ਕੰਮ ਇੱਥੇ ਆ ਗਏ ਜਿਵੇਂ ਇਹ ਵਹਿਮ ਮੈਂ ਕੱਢਣਾ ਚਾਹੁੰਦੀ ਹਾਂ ਐਕਚੁਅਲੀ ਰਿਲੇਟਿਵਸ ਦਾ ਜਾਂ ਜਿਹੜੇ ਕੁਛ ਇੰਡੀਆ 'ਚ ਬੈਠੇ ਹੋਏ ਲੋਕ ਆ ਉਹਨਾਂ ਦਾ ਇਹ ਵਹਿਮ ਆ ਕਿ ਅਸੀਂ ਬਾਹਰ ਨਹੀਂ ਭੇਜਣਾ ਆਪਣੇ ਬੱਚਿਆਂ ਨੂੰ ਉੱਥੇ ਜਾ ਕੇ ਤਾਂ ਉਹ ਕਰਦੇ ਆ ਕੰਮ ਹੀ ਕਰਦੇ ਆ ਜਿਵੇਂ ਕਿ ਜਦੋਂ ਮੈਂ ਆਉਣਾ ਸੀਗਾ ਤਾਂ ਮੇਰੇ ਮੋਸਟ ਆਫ ਦਾ ਰਿਲੇਟਿਵਸ ਨੇ ਇੱਕੋ ਗੱਲ ਕਹੀ ਕਿ ਹਾਂ ਠੀਕ ਆ ਇੱਥੇ ਗੌਰਮੈਂਟ ਜੋਬ ਮਿਲ ਜੇ ਉਹ ਜ਼ਿਆਦਾ ਬੈਟਰ ਆ ਉੱਥੇ ਦਿਹਾੜੀਆਂ ਹੀ ਲਾਉਣੀਆਂ ਤੁਸੀਂ ਠੀਕ ਆ ਇਸ ਦੀ ਮੈਂਟੈਲਿਟੀ ਆ ਬਟ ਅੱਜ ਇੱਥੇ ਯੂਕੇ ਦੇ ਵਿੱਚ ਅਗਰ ਮੈਂ ਯੂਕੇ ਦੀ ਗੱਲ ਕਰਾਂ ਤਾਂ ਪੇ ਰੇਟ ਚੱਲ ਰਿਹਾ ਆ 950 ਅਗਰ ਮੈਂ ਇੰਡੀਆ ਨਾਲ ਕੰਪੇਅਰ ਕਰਾਂ ਤਾਂ 900 ਰੁਪਈਆ ਮਤਲਬ ਕਿ 900 ਤੋਂ ਲੈ ਕੇ 1000 ਰੁਪੀਜ਼ ਤੱਕ ਤੁਹਾਨੂੰ ਇੱਕ ਘੰਟੇ ਦੇ ਮਿਲ ਰਹੇ ਆ ਕਿਉਂਕਿ ਜਦੋਂ ਅਸੀਂ ਇੰਡੀਆ ਤੋਂ ਆਉਂਦੇ ਹਾਂ ਤਾਂ ਆਪਾਂ ਆਲਮੋਸਟ ਆਪਣੇ ਪੈਸਿਆਂ ਨੂੰ ਰੋਜ਼ ਕਨਵਰਟ ਕਰਕੇ ਦੇਖਦੇ ਹਾਂ ਕਿ ਸਾਡੇ ਕੋਲ ਇੰਨੇ ਪੈਸੇ ਆ ਠੀਕ ਆ ਅਤੇ ਮੇਰੇ ਹਿਸਾਬ ਨਾਲ ਜੇ ਤੁਸੀਂ 1000 ਰੁਪੀਜ਼ ਤੁਹਾਨੂੰ ਪਰ ਆਵਰਸ ਦੇ ਹਿਸਾਬ ਨਾਲ ਉੱਥੇ ਮਿਲਣ ਦੇ ਹੋਣ ਤਾਂ ਆਈ ਐਮ ਡੈਮ ਸ਼ੋਰ ਕਿ ਤੁਸੀਂ ਸਾਰੇ ਜਿਹੜੇ ਹੋ ਤੁਸੀਂ ਆਪਣੇ ਕੰਮਾਂ ਕਾਰਾਂ ਤੋਂ ਬਾਅਦ ਜ਼ਰੂਰ 4-5 ਘੰਟੇ ਦੀਆਂ ਸ਼ਿਫਟਾਂ ਲਾਉਣ ਜਾਇਆ ਕਰਨਾ ਸੀਗਾ ਠੀਕ ਆ ਅਤੇ ਹੁਣ ਜੇ ਜਿਨ੍ਹਾਂ ਨੂੰ ਮੈਂ ਦਿਖਾਉਂਗੀ ਕਿ ਮੇਰਾ ਇੱਥੇ ਵਰਕ ਪਲੇਸ ਕਿੱਦਾਂ ਦਾ ਕਿਉਂਕਿ ਬਹੁਤ ਸਾਰੇ ਮੈਨੂੰ ਲੱਗਦਾ ਕਿ ਵਹਿਮ ਦੂਰ ਹੋਣੇ ਚਾਹੀਦੇ ਆ ਕਿ ਹਾਂ ਅਸੀਂ ਇਹੀ ਦਿਖਾਉਂਦੇ ਹਾਂ ਹਮੇਸ਼ਾ ਕਿ ਕਿੱਦਾਂ ਦੇ ਕੰਮ ਬਹੁਤ ਸਾਰੇ ਵਲੋਗਰਸ ਆ ਜਿਹੜੇ ਇੱਦਾਂ ਹੀ ਦਿਖਾਉਂਦੇ ਆ ਕਿ ਬਾਹਰ ਆ ਕੇ ਇੱਦਾਂ ਐਸ਼ ਪ੍ਰਸਤੀ ਕਰੋ ਸਵੇਰੇ ਉੱਠੋ ਕੱਪੜੇ ਪਾਓ ਨਵੇਂ ਅਤੇ ਬਸ ਚੱਲ ਜਾਓ ਰੀਲਸ ਬਣਾਉਣ ਐਂਡ ਆਲ ਦੈਟ ਬਟ ਆਈ ਥਿੰਕ ਦਿਸ ਇਜ਼ ਨੋਟ ਅ ਰਿਐਲਿਟੀ ਬਿਕੋਜ਼ ਰਿਐਲਿਟੀ ਬਾਹਰ ਦੀ ਕੁਛ ਹੋਰ ਆ ਠੀਕ ਆ ਅਤੇ ਮੈਂ ਤੁਹਾਨੂੰ ਦਿਖਾਉਂਗੀ ਅੱਜ ਸਾਡਾ ਵਰਕ ਪਲੇਸ ਕਿੱਦਾਂ ਦਾ ਆ ਕੁਛ ਟਾਈਮ ਬਾਅਦ ਮੇਰੇ ਵਰਕਰਸ ਔਰ ਮਤਲਬ ਮੈਂ ਐਜ਼ ਅ ਸ਼ੈਫ ਇੱਥੇ ਕੰਮ ਕਰ ਰਹੀ ਹਾਂ ਅਤੇ ਗ੍ਰਿਲ ਵਰਕ ਹੁੰਦਾ ਆ ਇੱਥੇ ਅਤੇ ਮੈਂ ਤੁਹਾਨੂੰ ਦਿਖਾਉਂਗੀ ਨਾਲ ਕੀ ਹੈਗਾ ਆ ਇੱਥੇ ਅਤੇ ਹੋਪ ਤੁਹਾਨੂੰ ਬਹੁਤ ਵਧੀਆ ਲੱਗੂਗਾ ਦੇਖ ਕੇ ਕਿਉਂਕਿ ਤੁਸੀਂ ਬਹੁਤ ਚੀਜ਼ਾਂ ਨਵੀਆਂ ਦੇਖੋਗੇ ਜੋ ਕਿ ਆਪਾਂ ਯੂਜਲੀ ਆਪਣੀ ਡੇਲੀ ਲਾਈਫ ਵਿੱਚ ਨਹੀਂ ਦੇਖਦੇ ਅਤੇ ਹਮੇਸ਼ਾ ਦੀ ਤਰ੍ਹਾਂ ਮੈਨੂੰ ਇਹ ਨਹੀਂ ਹੁੰਦਾ ਕਿ ਮੈਂ ਡੇਲੀ ਕੁਛ ਪੋਸਟ ਕਰਾਂ ਜਿਹਦਾ ਕੋਈ ਵੀ ਮਤਲਬ ਨਹੀਂ ਆ ਉਹ ਚੀਜ਼ ਪੋਸਟ ਕਰਨ ਨਾਲੋਂ ਬੈਟਰ ਆ ਕਿ ਕੁਛ ਤੁਹਾਨੂੰ ਪ੍ਰੈਜੈਂਟ ਕਰਾਂ ਲੇਕਿਨ ਉਹ ਚੀਜ਼ ਤੁਹਾਨੂੰ ਨਵੀਂ ਲੱਗੇ ਠੀਕ ਆ ਮੈਂ ਬਹੁਤ ਸਾਰੇ ਲੋਕਾਂ ਦੀ ਇੱਕ ਵਹਿਮ ਹੋਰ ਦੂਰ ਕਰਨਾ ਉਹ ਇਹ ਕਿ ਮੈਂ ਮੇਰੇ ਕੁਛ ਫਰੈਂਡਸ ਆ ਇੱਥੇ ਆ ਉਹ ਇਹ ਕਹਿੰਦੇ ਆ ਕਿ ਵੱਡਾ ਯੂਟਿਊਬ ਚੈਨਲ ਖੋਲ੍ਹਿਆ ਆ 500 ਤਾਂ ਚਲੋ ਹੋਣਾ ਆ ਥੋੜ੍ਹੇ ਜਿਹੇ ਸਬਸਕ੍ਰਾਈਬਰਸ ਆ ਥੋੜ੍ਹੇ ਜਿਹੇ ਲੋਕ ਵੇਖਦੇ ਆ ਅਤੇ ਆਪਣੇ ਆਪ ਨੂੰ ਵਲੋਗਰ ਸਮਝਦੇ ਆ ਠੀਕ ਆ ਉਹਨਾਂ ਵਾਸਤੇ ਇੱਕ ਮੈਸੇਜ ਆ ਕਿ ਮੇਰੇ ਪੇਰੈਂਟਸ ਮੈਨੂੰ ਫੁੱਲੀ ਸਪੋਰਟ ਕਰਦੇ ਮੇਰਾ ਹਸਬੈਂਡ ਮੈਨੂੰ ਫੁੱਲੀ ਸਪੋਰਟ ਕਰਦਾ ਆ ਔਰ ਜਦੋਂ ਮੇਰੀ ਫੈਮਿਲੀ ਖਾਸ ਕਰਕੇ ਮੇਰੇ ਫਾਦਰ ਔਰ ਮੇਰੇ ਫਾਦਰ ਇਨ ਲੋ ਜਦੋਂ ਉਹ ਮੇਰੇ ਵਲੋਗਸ ਦੀ ਪ੍ਰੇਜ਼ ਕਰਦੇ ਆ ਨਾ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਆ ਅਤੇ ਮੈਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ ਕਿ ਕੋਈ ਮੇਰਾ ਵਲੋਗ ਵੇਖੇ ਜਾਂ ਨਾ ਵੇਖੇ ਆਈ ਡੋਂਟ ਕੇਅਰ ਠੀਕ ਆ ਕਿਉਂਕਿ ਜਿੰਨੇ ਕੁ ਪੈਸੇ ਇੱਕ ਮਹੀਨੇ 'ਚ ਗੱਪਾਂ ਮਾਰ ਕੇ ਜਾਂ ਫਿਰ ਬਸ ਉਹ ਹੀ ਪਕਾਈ ਸਵੇਰ ਤੋਂ ਲੈ ਕੇ ਰਾਤ ਤੱਕ ਮਾਰ ਕੇ ਇਹਨਾਂ ਨੂੰ ਆਉਂਦੇ ਨਾ ਯੂਟਿਊਬ ਤੋਂ ਉਹਨੇ ਆਪਾਂ ਉੱਦਾਂ ਹੀ ਅਰਨ ਕਰ ਲੈਂਦੇ ਹਾਂ ਠੀਕ ਆ ਕੋਈ ਉਹਦੇ ਵਿੱਚ ਇੰਨਾ ਕੋਈ ਹੈ ਨਹੀਂ ਹੈ ਨਾ ਪੈਸਿਆਂ ਵਾਸਤੇ ਆਪਾਂ ਵਲੋਗਿੰਗ ਨਹੀਂ ਕਰ ਰਹੇ ਇਹ ਮੇਰਾ ਸ਼ੌਂਕ ਆ ਔਰ ਮੇਰੇ ਸ਼ੌਂਕ ਵਿੱਚ ਮੇਰੇ ਸਾਰੀ ਫੈਮਿਲੀ ਮੇਰੇ ਨਾਲ ਆ ਇਸ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਮੈਂ ਆਪਣੇ ਸ਼ੌਂਕ ਨੂੰ ਇਹ ਕੰਮ ਕਰ ਰਹੀ ਹਾਂ ਠੀਕ ਥੈਂਕ ਯੂ ਸੋ ਸਭ ਤੋਂ ਡਿਫਰੈਂਟ ਚੀਜ਼ ਜੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਾਂ ਇੱਥੇ ਬਣਾਉਂਦੇ ਹਾਂ ਬਰਗਰਸ ਅਤੇ ਬਰਗਰਸ ਹੈਗੇ ਆ ਬਹੁਤ ਡਿਫਰੈਂਟ ਤਰ੍ਹਾਂ ਦੇ ਬਰਗਰਸ ਆ ਲਾਈਕ ਬੀਫ ਬਰਗਰਸ ਆ ਔਰ ਚਿਕਨ ਬਰਗਰਸ ਆ ਐਂਡ ਵੈਜੀ ਬਰਗਰਸ ਆ ਠੀਕ ਆ ਜਦੋਂ ਮੈਂ ਬਣਾਉਂਗੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਕਿ ਕਿੱਦਾਂ ਕਿੱਦਾਂ ਆਪਾਂ ਵਰਕ ਕਰਦੇ ਹਾਂ ਬਟ ਉਹਦੇ ਵਾਸਤੇ ਹਜੇ ਮੈਨੂੰ ਵੇਟ ਕਰਨਾ ਪਊਗਾ ਬਿਕੋਜ਼ ਦੇਰ ਇਜ਼ ਨੋ ਆਰਡਰਸ ਸੋ ਮੈਂ ਤੁਹਾਨੂੰ ਚੀਜ਼ ਦਿਖਾਉਂਦੀ ਹਾਂ ਕਿਹੜੇ ਕਿਹੜੇ ਤਰ੍ਹਾਂ ਦੀਆਂ ਚੀਜ਼ ਹੈਗੀਆਂ ਇੱਥੇ ਜਿਹੜੀ ਕਿ ਨੋਰਮਲੀ ਆਪਾਂ ਇੰਡੀਆ ਦੇ ਵਿੱਚ ਜਦੋਂ ਖਾਂਦੇ ਪੀਂਦੇ ਹਾਂ ਉੱਥੇ ਆਪਾਂ ਇੰਨਾ ਯੂਜ਼ ਨਹੀਂ ਕਰਦੇ ਇਹਨਾਂ ਚੀਜ਼ ਦਾ ਠੀਕ ਹੈ ਸੋ ਆਹ ਹੈਗੀ ਆ ਸਵਿਸ ਚੀਜ਼ ਮੇ ਬੀ ਯੂ ਮੇ ਨੋ ਦਿਸ ਇਜ਼ ਚੈਡਰ ਔਰ ਇੱਕ ਆਹ ਵਾਲੀ ਇਹ ਹੈਗੀ ਹੈ ਚਿੱਲੀ ਚੀਜ਼ ਮਤਲਬ ਕਿ ਅਗਰ ਕਿਸੇ ਨੇ ਸਪਾਈਸੀ ਖਾਣੀ ਆ ਤਾਂ ਠੀਕ ਹੈ ਚੀਜ਼ ਔਰ ਇੱਥੇ ਇੱਕ ਹੋਰ ਬੜੀ ਜ਼ਿਆਦਾ ਕਨਫਿਊਜ਼ਨ ਆ ਜਿਵੇਂ ਅਸੀਂ ਜਾਂਦੇ ਹਾਂ ਜਦੋਂ ਪਨੀਰ ਲੈਣ ਅਤੇ ਪਨੀਰ ਨੂੰ ਚੀਜ਼ ਕਹਿੰਦੇ ਆ ਔਰ ਇੱਥੇ ਇੰਨੇ ਕੁ ਤਰ੍ਹਾਂ ਦੀ ਵਰਾਇਟੀ ਹੁੰਦੀ ਆ ਮਾਰਕੀਟ ਦੇ ਵਿੱਚ ਚੀਜ਼ ਦੀ ਕਿ ਪਤਾ ਹੀ ਨਹੀਂ ਚੱਲਦਾ ਕਿ ਅਸੀਂ ਕਿਹੜੀ ਚੀਜ਼ ਜਿਹੜੀ ਆ ਉਹ ਲੈਣੀ ਆ ਜਿਵੇਂ ਕਿ ਆਹ ਆ ਇਹ ਹੈਗੀ ਹੈ ਗੋਟ ਚੀਜ਼ ਜਿਹੜੀ ਕਿ ਗੋਟ ਦੇ ਮਿਲਕ ਤੋਂ ਬਣੀ ਹੋਏਗੀ ਅਗਰ ਇਹਨੂੰ ਤੁਸੀਂ ਨੋਰਮਲੀ ਦੇਖਣਾ ਚਾਹੋ ਨਾ ਤਾਂ ਇਹ ਇੱਦਾਂ ਦੀ ਲੱਗਦੀ ਆ ਲਾਈਕ ਦਿਸ ਇਹ ਦੇਖੋ ਇੱਦਾਂ ਦੀ ਲੱਗਦੀ ਹੈ ਅੰਦਰੋਂ ਗੋਟ ਚੀਜ਼ ਠੀਕ ਆ ਔਰ ਇੱਕ ਹੈਗੀ ਆ ਹਲੋਮੀ ਚੀਜ਼ ਇਹਨੂੰ ਕਹਿੰਦੇ ਆ ਹਲੋਮੀ ਚੀਜ਼ ਠੀਕ ਹੈ ਆਹ ਦੇਖੋ
ਇਹ ਵੀ ਇੱਕ ਤਰ੍ਹਾਂ ਦੀ ਚੀਜ਼ ਆ ਠੀਕ ਹੈ ਅਗਰ ਇਹਨੂੰ ਤੁਸੀਂ ਦੇਖਣਾ ਚਾਹੁੰਦੇ ਕਿ ਇਹ ਕਿੱਦਾਂ ਦੀ ਲੱਗਦੀ ਆ ਅਤੇ ਇਹਨੂੰ ਵੀ ਆਪਾਂ ਕੱਟ ਕੇ ਰੱਖਿਆ ਹੋਇਆ ਵਾ ਇਹ ਇੱਦਾਂ ਦੀ ਚੀਜ਼ ਆ ਠੀਕ ਆ ਉੱਤੇ ਹਰਬਸ ਵਗੈਰਾ ਪਏ ਹੋਏ ਆ ਸੋ ਮਤਲਬ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਚੀਜ਼ ਆ ਜਿਹੜੀ ਮੈਂ ਤੁਹਾਨੂੰ ਹੁਣੇ ਦਿਖਾਈ ਆ ਆਹ ਸਪਾਈਸੀ ਸਪਾਈਸੀ ਵਨ ਜਿਹੜੀ ਆ ਉਹ ਇਸ ਤਰੀਕੇ ਦੀ ਦਿਖਦੀ ਆ ਠੀਕ ਆ ਪਰ ਆਹ ਜਿਹੜੀ ਚੀਜ਼ ਆ ਇਹਦਾ ਤੁਹਾਨੂੰ ਸਭ ਨੂੰ ਪਤਾ ਹੀ ਆ ਇਹ ਹੈਗੀ ਆ ਪੀਜ਼ਾ ਚੀਜ਼ ਜਿਹੜੀ ਕਿ ਆਪਾਂ ਨਾਰਮਲੀ ਪੀਜ਼ਾ ਤੇ ਵੀ ਯੂਜ਼ ਕਰਦੇ ਹਾਂ ਸੋ ਆਹ ਸੀਗੀ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਚੀਜ਼ ਹੁਣ ਮੈਂ ਤੁਹਾਨੂੰ ਲੈ ਕੇ ਜਾਨੀ ਆ ਇਧਰ ਦੇ ਸੌਸ ਵੱਲ ਜੋ ਕਿ ਬਹੁਤ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਸੌਸਿਸ ਇੱਥੇ ਪਈਆਂ ਹੋਈਆਂ ਆ ਜਦੋਂ ਮੈਂ ਇੰਡੀਆ ਤੋਂ ਆਈ ਸੀ ਤੇ ਮੈਨੂੰ ਬੜੀ ਡਿਫਰੈਂਟ ਤਰ੍ਹਾਂ ਦੀਆਂ ਜਦੋਂ ਸੌਸ ਦੇਖੀਆਂ ਤੇ ਮਤਲਬ ਪਹਿਲੇ ਦਿਨ ਸੇ ਇਦਾਂ ਲੱਗਾ ਕਿ ਜੋ ਅਸੀਂ ਨਹੀਂ ਡੇਲੀ ਯੂਜ਼ ਕਰਦੇ ਓਬਵੀਅਸਲੀ ਹੋ ਸਕਦਾ ਜਿਹੜੇ ਉੱਥੇ ਸ਼ੈਫ ਨੇ ਜਾਂ ਜਿਹੜੇ ਰੈਸਟੋਰੈਂਟਸ ਵਿੱਚ ਕੰਮ ਕਰਦੇ ਆ ਉਹਨਾਂ ਨੂੰ ਪਤਾ ਹੋਵੇ ਬਟ ਜੋ ਐਜ਼ ਆ ਕਸਟਮਰ ਸਾਨੂੰ ਨਹੀਂ ਪਤਾ ਹੁੰਦਾ ਕਿ ਅੰਦਰ ਕੀ ਚੱਲ ਰਿਹਾ ਬਟ ਇੱਥੇ ਬਹੁਤ ਤਰ੍ਹਾਂ ਦੀਆਂ ਸੌਸ ਜਿਹੜੀਆਂ ਉਹ ਦੇਖਣ ਨੂੰ ਮੈਨੂੰ ਮਿਲੀਆਂ ਇੱਥੇ ਹੋ ਸਕਦਾ ਤੁਹਾਡੇ ਲਈ ਵੀ ਇਹ ਸਾਰੀਆਂ ਇਹਨਾਂ 'ਚੋਂ ਬਹੁਤ ਸਾਰੀਆਂ ਸੌਸ ਜਿਹੜੀਆਂ ਨਿਊ ਹੋਣ ਸੋ ਆਹ ਹੈਗੀ ਆ ਬਲੂ ਚੀਜ਼ ਡਰੈਸਿੰਗ ਠੀਕ ਹੈ ਥੋੜ੍ਹੀ ਮਿਲਕੀ ਜੀ ਆ ਮਤਲਬ ਮੈਨੂੰ ਤਾਂ ਇੰਨੀ ਜ਼ਿਆਦਾ ਪਸੰਦ ਨਹੀਂ ਆਈ ਹੈ ਠੀਕ ਹੈ ਔਰ ਆਹ ਹੈਗੀ ਆ ਮਾਇਓ ਠੀਕ ਹੈ ਮਾਇਓ ਤਾਂ ਸਭ ਨੂੰ ਪਤਾ ਆ ਨਾ ਬਹੁਤ ਕਾਮਨ ਆ ਇੰਡੀਆ ਵਿੱਚ ਵੀ ਹੈ ਨਾ ਸੋ ਆਹ ਹੈਗੀ ਆ ਜਰਕ ਸੌਸ ਠੀਕ ਹੈ ਇਹ ਮੈਨੂੰ ਲੱਗਦਾ ਹੈ ਕਿ ਜਿਵੇਂ ਇਮਲੀ ਦੀ ਸ਼ਾਇਦ ਬਣੀ ਹੋਈ ਹੈ ਨਾ ਇਮਲੀ ਦਾ ਟੇਸਟ ਆਉਂਦਾ ਆ ਆਹ ਹੈਗੀ ਆ ਸਾਲਸਾ ਠੀਕ ਹੈ ਆਹ ਘਰੇ ਬਣਾਈ ਜਾਂਦੀ ਅਤੇ ਇੱਥੇ ਸ਼ੋਪ 'ਤੇ ਬਣਾਈ ਜਾਂਦੀ ਆ ਇਹਨੂੰ ਕਹਿੰਦੇ ਚਿੱਲੀ ਮਾਇਓ ਸੋ ਇਹ ਜਲਪੀਨੋਜ਼ ਵਗੈਰਾ ਜਿਹੜੇ ਹੁੰਦੇ ਆ ਆਹ ਜਲਪੀਨੋਜ਼ ਹੁੰਦੇ ਆ ਇਹਨਾਂ ਨੂੰ ਪਾ ਕੇ ਬਣਾਈ ਜਾਂਦੀ ਆ ਔਰ ਆਹ ਕੈਚਅਪ ਕੈਚਅਪ ਇਜ਼ ਵੈਰੀ ਕਾਮਨ ਦਿਸ ਇਜ਼ ਸੌਸ ਸੌਸ ਐਂਡ ਦਿਸ ਇਜ਼ ਗਾਰਲਿਕ ਮਾਇਓ ਸੋ ਗਾਰਲਿਕ ਪੈਂਦੀ ਆ ਇਹਦੇ ਵਿੱਚ ਗਾਰਲਿਕ ਮਾਇਓ 'ਚ ਔਰ ਆਹ ਜਿਹੜੀ ਆ ਇਹ ਹੈਗੀ ਆ ਕੇਜਨ ਸੋ ਕੇਜਨ ਇੱਕ ਬੜੀ ਡਿਫਰੈਂਟ ਸੌਸ ਆ ਜਿਹੜਾ ਕਿ ਇੱਥੇ ਇੱਕ ਆਉਂਦਾ ਆ ਕੇਜਨ ਪਾਊਡਰ ਠੀਕ ਆ ਅਤੇ ਉਹ ਪਾਊਡਰ ਹੁੰਦਾ ਥੋੜ੍ਹਾ ਜਿਹਾ ਸਪਾਈਸੀ ਹੁੰਦਾ ਲਿਟਲ ਬਿਟ ਅਤੇ ਉਹ ਕੇਜਨ ਪਾਊਡਰ ਦੇ ਨਾਲ ਕੀ ਕਰਦੇ ਆ ਆਪਾਂ ਮਾਇਓ ਦੇ ਵਿੱਚ ਪਾ ਕੇ ਸਪਾਈਸੀ ਕੇਜਨ ਮਾਇਓ ਬਣਾ ਲੈਂਦੇ ਆ ਔਰ ਦਿਸ ਇਜ਼ ਚਪੋਟਲੇ ਦਿਸ ਇਜ਼ ਵੈਰੀ ਕਾਮਨ ਦੇ ਇੱਕ ਆ ਗਿਆ ਇਹ ਹਵਾਨਾਜ਼ ਜੋ ਕਿ ਬ੍ਰਾਂਡ ਦਾ ਨਾਮ ਆ ਇੱਥੇ ਹਵਾਨਾ ਜਿਹਦੇ ਜਿੱਥੇ ਆਪਾਂ ਕੰਮ ਕਰਦੇ ਹਾਂ ਜਿਵੇਂ ਕਿ ਡੋਮੀਨੋਜ਼ ਹੁੰਦਾ ਆ ਔਰ ਦਿਸ ਇਜ਼ ਮਾਈ ਫੇਵਰੇਟ ਵਨ ਸਵੀਟ ਚਿਲੀ ਡਿਪਿੰਗ ਸੌਸ ਸੋ ਇਹ ਹੈਗੀ ਆ ਵਿੱਚ ਮਿੱਠੀ ਵੀ ਆ ਨਾਲ ਹੀ ਨਾਲ ਇਹ ਮਿਰਚੀ ਵਾਲੀ ਵੀ ਆ ਸੋ ਸਵੀਟ ਵਿਦ ਚਿਲੀ ਦਿਸ ਇਜ਼ ਦਾ ਬੈਸਟ ਵਨ ਹੈ ਸੋ ਬਾਰਬੀਕਿਊ ਜਿਹੜੀ ਕਿ ਮੈਂ ਇੰਡੀਆ ਵਿੱਚ ਕਦੀ ਵੀ ਟਰਾਈ ਨਹੀਂ ਕੀਤੀ ਸੀਗੀ ਓਬਵੀਅਸਲੀ ਉੱਥੇ ਵੀ ਹੋਊਗੀ ਬਟ ਇੱਥੇ ਆ ਕੇ ਬਹੁਤ ਜ਼ਿਆਦਾ ਬਾਰਬੀਕਿਊ ਖਾਦੀ ਕਿਉਂਕਿ ਬਾਰਬੀਕਿਊ ਇਜ਼ ਦਾ ਵਨ ਬੈਸਟ ਵਨ ਸੋ ਸਿਰਾਚੇ ਜਿਹੜੀ ਆ ਇਹ ਹੈਗੀ ਆ ਬਹੁਤ ਚਿੱਲੀ ਦਿਸ ਇਜ਼ ਮਸਟਰਡ ਸੋ ਆਹ ਸੀਗੀਆਂ ਸਾਰੇ ਤਰ੍ਹਾਂ ਦੀਆਂ ਸੌਸ ਔਰ ਅਸੀਂ ਇੱਥੇ ਯੂਜ਼ ਕਰਦੇ ਹਾਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸੈਲਡਸ ਸੋ ਦਿਸ ਇਜ਼ ਫਰਾਈਡ ਮਸ਼ਰੂਮਸ ਅਨੀਅਨਸ ਐਂਡ ਦਿਸ ਇਜ਼ ਰੈਡ ਅਨੀਅਨ ਆਪਾਂ ਬਹੁਤ ਡਿਫਰੈਂਟ ਡਿਫਰੈਂਟ ਤਰ੍ਹਾਂ ਦਾ ਮੀਟ ਯੂਜ਼ ਕਰਦੇ ਹਾਂ ਅਤੇ ਜੇ ਮੈਂ ਤੁਹਾਨੂੰ ਮੀਟ ਦੀ ਗੱਲ ਕਰਾਂ ਤਾਂ ਇੱਥੇ ਯੂਜ਼ ਹੁੰਦੇ ਆ ਜਿਵੇਂ ਕਿ ਜਿਹੜਾ ਬੀਫ ਪੋਕ ਐਂਡ ਅਦਰ ਮੀਟ ਸੋ ਆਈ ਵਿਲ ਸ਼ੋ ਯੂ ਵਟ ਕਾਇੰਡ ਆਫ ਮੀਟਸ ਵੀ ਆਰ ਹੈਵਿੰਗ ਹੇਅਰ ਸੋ ਆਹ ਜੀ ਸੋਸੇਜਿਸ ਜਿਹੜਾ ਸੌਸੇਜਿਸ ਦਾ ਵਾਟਰ ਇਹਨੂੰ ਸੌਸੇਜ ਦੇ ਵਿੱਚ ਹੀ ਰੱਖਦੇ ਆ ਇਹ ਮੈਨੂੰ ਵੀ ਪਤਾ ਵੈਸੇ ਬਣਿਆ ਹੁੰਦਾ ਆ ਪਿਗ ਦੇ ਮੀਟ ਦਾ ਬਟ ਅੰਦਰੋਂ ਕਿੱਦਾਂ ਦਾ ਇਹ ਤਾਂ ਮੈਨੂੰ ਵੀ ਨਹੀਂ ਪਤਾ ਬਿਕੋਜ਼ ਆਈ ਨੈਵਰ ਟ੍ਰਾਈਡ ਇਟ ਐਂਡ ਦਿਸ ਇਜ਼ ਹਾਊ ਦ ਬੀਫ ਮੀਟ ਲੁਕਸ ਲਾਈਕ ਤੁਸੀਂ ਦੇਖ ਸਕਦੇ ਹੋ ਕਿ ਇਹ ਬੀਫ ਮੀਟ ਹੈਗਾ ਆ ਓਬਵੀਅਸਲੀ ਜਿਹੜੇ ਇੱਥੇ ਖਾਂਦੇ ਆ ਉਹਨਾਂ ਨੂੰ ਬਹੁਤ ਚੰਗੀ ਤਰੀਕੇ ਨਾਲ ਪਤਾ ਹੋਊਗਾ ਬਟ ਮੈਨੂੰ ਤਾਂ ਨਹੀਂ ਪਤਾ ਕਿੱਦਾਂ ਦਾ ਟੇਸਟ ਹੋਊਗਾ ਇਹ ਵੈਸੇ ਬੀਫ ਮੀਟ ਆ ਬਟ ਇਹਨੂੰ ਬਣਾਇਆ ਜਾਂਦਾ ਆ ਵਿੱਚ ਜੋ ਵੀ ਉਹਦਾ ਫਾਰਮੂਲਾ ਆ ਉਹ ਯੂਜ਼ ਕਰਕੇ ਇਹਨੂੰ ਬਣਾਇਆ ਜਾਂਦਾ ਹੈ ਫਿਰ ਇਹਨੂੰ ਸੇਲ ਕੀਤਾ ਜਾਂਦਾ ਹੈ ਔਰ ਅਗਲੇ ਜਿਹੜੇ ਤਰ੍ਹਾਂ ਦੇ ਮੀਟ ਹੈਗੇ ਆ ਉਹ ਬੇਕਨ ਸੋ ਇਹ ਬੇਕਨ ਫਰੋਜ਼ਨ ਹੈਗਾ ਫਿਲਹਾਲ ਆਪਾਂ ਬਾਹਰੋਂ ਬਾਹਰ ਕੱਢਿਆ ਹੋਇਆ ਆ ਬਟ ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਬੇਕਨ ਜਿਹੜਾ ਵਾ ਉਹ ਨੋਰਮਲੀ ਇਸ ਤਰੀਕੇ ਦਾ ਹੁੰਦਾ ਆ ਸੋ ਇਹ ਵੀ ਪਿੱਗ ਦਾ ਹੀ ਹੁੰਦਾ ਆ ਐਂਡ ਦਿਸ ਇਜ਼ ਪੋਰਕ ਇਹ ਸੀਗੇ ਇੱਥੋਂ ਦੇ ਮੀਟ ਜਿਹੜੇ ਕਿ ਹਰ ਬਰਗਰ ਦੇ ਵਿੱਚ ਯੂਜ਼ ਹੁੰਦੇ ਆ ਬਾਕੀ ਚਿਕਨ ਬਰਗਰਸ ਐਂਡ ਵੈਜੀਸ ਜਿਹੜੇ ਆ ਉਹ ਅਲੱਗ ਤਰ੍ਹਾਂ ਦੇ ਹੁੰਦੇ ਆ ਔਰ ਉਹ ਔਡਰ ਆ ਗਿਆ ਆ ਅਤੇ ਆਪਾਂ ਔਡਰ ਜਿਹੜਾ ਵਾ ਉਹਨੂੰ ਅਸੈਪਟ ਕਰਦੇ ਹਾਂ ਸੋ ਦਿਸ ਇਜ਼ ਆਰ ਪਲੇਸ ਦਿਸ ਇਜ਼ ਆ ਔਡਰ ਸਾਲ ਇਨਕਰੀ ਜਿਵੇਂ ਹਰ ਸਾਲ ਆਪਣੇ ਇੰਡੀਆ ਵਿੱਚ ਵੀ ਇਨਕਰੀਮੈਂਟ ਲੱਗਦੀ ਆ ਜੋਬਸ ਦੀ ਇੱਥੇ ਵੀ ਇੱਦਾਂ ਹੀ ਹੁੰਦਾ ਵਾ ਇੱਥੇ ਹਰ ਸਾਲ ਜਿਹੜੇ ਮਿਨੀਮਮ ਵੇਜਿਸ ਆ ਉਹ ਇਨਕਰੀਜ਼ ਹੋ ਜਾਂਦੇ ਆ ਜਿਵੇਂ ਕਿ ਅਪ੍ਰੈਲ ਦੇ ਵਿੱਚ ਫਿਰ ਤੋਂ ਜਿਹੜੇ ਮਿਨੀਮਮ ਵੇਜਿਸ ਆ ਉਹ ਇਨਕਰੀਜ਼ ਹੋ ਜਾਣਗੇ ਅਤੇ ਹੋਰ ਵੀ ਵਧੀਆ ਆ ਸਟੂਡੈਂਟਸ ਆ ਰਹੇ ਆ ਉਹ 20 ਆਵਰ 'ਤੇ ਨੋਰਮਲੀ ਵਰਕ ਕਰ ਸਕਦੇ ਆ ਅਤੇ ਦੇ ਕੈਨ ਨੋਟ ਵਰਕ ਮੋਰ ਦੈਨ 20 ਆਵਰਸ ਅਗਰ ਉਹ ਕਰਦੇ ਆ ਤਾਂ ਜਦੋਂ ਆਪਣੇ ਵੀਜ਼ਾਜ਼ ਐਕਸਟੈਂਡ ਕਰਦੇ ਆ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਆ ਕਿ ਵਾਈ ਦੇ ਆਰ ਅਰਨਿੰਗ ਮੋਰ ਦੈਨ 20 ਆਵਰਸ 20 ਆਵਰ ਵਰਕ ਇਜ਼ ਫੋਰ ਅ ਵੀਕ ਨੋਟ ਫੋਰ ਅ ਮੰਥ ਸੋ ਇੱਕ ਵੀਕ ਦੇ ਵਿੱਚ ਅਗਰ ਉਹ 20 ਆਵਰ ਕੰਮ ਕਰਦੇ ਆ ਸੋ ਦੇ ਕੈਨ ਅਰਨ 80 ਆਵਰਸ ਇਨ ਅ ਮੰਥ ਯਾ ਸੋ ਦਿਸ ਇਜ਼ ਲਾਈਕ ਦੈਟ ਦਿਸ ਇਜ਼ ਸ਼ੋਪ ਜਿੱਥੇ ਆਪਾਂ ਵਰਕ ਕਰਦੇ ਹਾਂ ਤੁਹਾਨੂੰ ਬਾਹਰੋਂ ਆਈ ਹਾਂ ਦਿਖਾਉਣ ਜਿਵੇਂ ਆਹ ਹਵਾਨਾਜ਼ ਆ
ठीक है, तो ये शॉप हैगी आ। सो यस गाइज, अज का सरप्राइज ये आ कि अज मैं और सोना दो कट्ठे काम कर रहे हैं। सो इसी करके मैं ब्लॉग स्टार्ट किया है, क्योंकि अज लकीली की आ कि एक तो साढ़े दोवे की शिफ्ट कट्ठे है, और दूसरी गल कि ये चीज़ तो ब्लॉग बनाना है कि साढ़े एक्सपीरियंस की है एक साल के। हाँ, मतलब कि लास्ट ईयर आप इस बाकी कुछ एक्सपीरियंस ते साझे करे, मैं तुमने जिन्हें मैं कर लिया साझे कि जो सू लोगों ने एडवाइस की बहुत सारे लोग तुम भी करे। सो वो एडवाइस तो तुम्हें नहीं खड़े उतरना, अपनी मेहनत करनी है तो लीगल रहना है। सो ये अज का मोटो सी। थोड़ा तीन कुछ दसना चाहोगे कि अज थोड़े पैसे ज्यादा काम करो, ठीक है। क्योंकि फिश एंड चिप्स से कोई बेनिफिट नहीं मिलता, ना कोई जो भी होता वा नहीं मिलता। करो कि अपने फील्ड विच जॉब करो, जिवें कि साढ़े इत्थे अदनान भाजी हैगे, जदों ओह आउणगे उन्हां नाल जरूर एक बारी व्लॉग बना के तुहानूं दस्सांगे कि आपां फाइनेंस डिपार्टमेंट विच ग्लासगो च जॉब करदे पए आ। फिलहाल इदां नहीं आ कि असीं अपनी फील्ड विच अगर स्टडी करदे आ ते सानूं कोई जॉब नहीं मिलदी, जरूर मिलदी आ, बस तुहानूं उहदे लई एफर्ट्स पुट करनियां पैंदियां आ। राइट, सो व्हाट यू वांट टू से? कुछ नहीं, मैं की कहना, मैं कहना कि जल्दी आओ, दो नंबर हो ना सोचो, एक नंबर च रहो वधिया। हां यही मैं गल कही ते सारे ने कहंदे दो नंबर च रहो पैसे बच जाणगे, फीस बहुत महंगी है पर निकल जांदी है, इन्ने पैसे देने दा नुक्ते दा करवा 50,000 ਰੁਪਏ। ਲੋ ਜੀ ਹੁਣ ਆਪਾਂ ਦਿਖਾਉਣੇ ਕਿਦਾਂ ਬਰਗਰ ਬਣਦਾ ਵਾ। ਆ ਸਾਡਾ ਆਪਣਾ ਬਰਗਰ ਦਾ ਬੇਸ ਹੈ, ਠੀਕ ਹੈ। ਓਕੇ, ਤੇ ਆ ਜੇ ਚੀਜ਼ ਚਿਪਸ ਆ ਗਏ, ਆ ਗਏ ਚੀਜ਼ ਦੀ ਚਿਪਸ। ਓਕੇ, ਆ ਸਾਡੀ ਕੱਟੀ ਹੈ लागे रखिए बंदा। होर केड़े तरह के एक्सपीरियंस है? मेरा तो एक पर्सनल एक्सपीरियंस आ कि जेडे मतलब कि अगर तुम काम करना है ना तो ज्यादातर ज्यादातर अपने लोगों ना करो। ये एक बहुत बड़ा एक्सपीरियंस है सुने। हाँ, आप दिखाने जा रहे हैं हाडे मैनेजर साहब। लो जी, उन्हें आप दिखाने जा रहे हाडे मैनेजर साहब नवे। तू मनी परे हो? हेलो भैया, ये हाडे मैनेजर साहब नवे। आपको बोल रहे हैं इधर आओ, जो थोड़ा चाय, जो थोड़ा चाय पी के आ रहे हैं। आपके साथ में नहीं? अरे इधर आओ यार, आपके एडवर्टाइजमेंट कर रहे हैं। क्या कर रहे हो? शाही हो गए बाग के ना वो। ओके, तो मेनू खाओ। हवा ना था, मुझे हवा ना था। तीन जरा बर्गर ऑर्डर करना कर सकते हैं। इसमें का इधर यूट्यूब चैनल है। चेक करो, कैन कैन शेक्स, कैन कैन बर्गर्स, कैन कैन बीफ। तो साडा सारा सैटअप भाई दा आ भाजी अगे करते हुए हिसाब किताब। हूँ आ गया शेफ, इतना मेन शेफ मेन मुंडा मुंडा आज भाजी अपने आज भाजी ना करते हैं। मतलब की हिम्मत रख के आन ते अपनी स्ट्रगल करन, ठीक है ना, क्योंकि मोटिवेट कर रही हूं आपको सबको। तो अब ठीक है, बाकी फिर किसी दिन ब्लॉग बनाएंगे। ये हमारा था हवानास का ब्लॉग। सो बाय बाय, सत श्री अकाल।